रेड टी शर्ट वाली फिलिपीनी थी। ਅੱਗੇ ਕੀ ਮਾੜੀ ਜਾਂਦੀ ਟ੍ਰਿਪ ਅਜੇ ਕੀ ਕਹਿ ਰਹੇ ਸੀ ਇੱਥੇ ਕਾਦੀ ਖੁਸ਼ਬੂ ਖਾਲੇ ਇਹਨਾਂ ਦਾ ਕੰਡਿਆਂ ਲਿਆ ਦਾ ਡਰੈਗਨ ਫਰੂਟ ਨਹੀਂ ਸੁਰੀਆਨ ਹੁੰਦਾ ਕਿੰਨਾ ਦਾ ਖਾਲੇ ਅੱਛਾ ਅੱਛਾ ਸਬਜ਼ ਰੰਗ ਦਾ ਪੀਲਾ ਜਿਹਾ ਪੀਲਾ ਜਿਹਾ ਉਹ ਕੰਡੇ ਜਿਹੇ ਲੱਗਿਆ ਹੁੰਦਾ ਵਿੱਚ ਕੇਲੇ ਨਮਾ ਹੁੰਦਾ ਜਿਹਾ ਕੇਲੇ ਦੇ ਕੰਡੇ ਹੁੰਦੇ ਨੇ ਉਹ ਸਾ नासी देना वो बड़े चावल कले निकी निकी मच्छी होंगी है उत्ते आ चटनी पाई होंगी है वो मिक्स करके खाओ सादी नासी ले आंडे वाली